pb7 ਮੋਡੀਫਾਇਰਸ ਤੇ ਸਾਡੇ ਕੋਲ ਆਇਆ ਜੀ ਇੱਕ ਰॉयल एनफील्ड 2002 ਮਾਡਲ, ਜੋ ਕਿ ਸਾਡੇ ਕੋਲ ਕੰਪਲੀਟ ਰੈਸਟੋਰੇਸ਼ਨ ਲਈ ਆਇਆ ਸੀ। ਬਾਈਕ ਦੀ ਪੇਂਟ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਕਿ ਸਾਰਾ ਕਲੀਅਰ ਕੋਟ ਡੈਮੇਜ ਹੋ ਚੁੱਕਿਆ ਸੀ। ਪੇਂਟ ਤੇ ਕੋਈ ਸ਼ਾਈਨ ਨਹੀਂ ਸੀਗੀ, ਜਗ੍ਹਾ ਜਗ੍ਹਾ ਤੋਂ ਪੇਂਟ ਜਿਹੜਾ ਉਹ ਕ੍ਰੈਕਸ ਡਿਵੈਲਪ ਕਰ ਚੁੱਕਾ ਸੀ ਐਂਡ ਐਲੂਮੀਨੀਅਮ ਪਾਰਟਸ ਤੇ ਵੀ ਕੋਈ ਗਲॉस ਨਹੀਂ ਬਚੀ ਸੀ। ਸੋ ਸਾਡੀ ਡਿਊਟੀ ਸੀ ਕਿ ਅਸੀਂ ਉਸ ਬਾਈਕ ਨੂੰ ਕੰਪਲੀਟਲੀ ਰਿਸਟੋਰ ਕਰਕੇ ਬਿਲਕੁਲ ਬ੍ਰਾਂਡ ਨਿਊ ਬਣਾਈਏ। ਸੋ ਬਾਈਕ ਦੀ ਰੈਸਟੋਰੇਸ਼ਨ ਪਰਫਾਰਮ ਕੀਤੀ ਗਈ, ਰਿਜ਼ਲਟ ਬਹੁਤ ਅਮੇਜ਼ਿੰਗ ਆਇਆ। ਸਾਡੀ ਵੀ ਸੋਚ ਤੋਂ ਅੱਗੇ ਚਲਾ ਗਿਆ, ਜੋ ਅਸੀਂ ਐਕਸਪੈਕਟ ਨਹੀਂ ਕਰ ਰਹੇ ਸੀ ਕਿ ਇੱਦਾਂ ਦੀ ਰੈਸਟੋਰੇਸ਼ਨ ਹੋ ਸਕਦੀ, ਕਿਉਂਕਿ ਸਾਡੀ ਇਹ ਰॉयल एनफील्ड ਦੀ ਫਰਸਟ ਰੈਸਟੋਰੇਸ਼ਨ ਸੀਗੀ। ਰਿਜ਼ਲਟ ਬਹੁਤ ਸੋਹਣਾ ਆਇਆ ਜੀ। ਅਤੇ ਤੁਸੀਂ ਦੱਸਿਓ ਤੁਹਾਨੂੰ ਇਹ ਵਾਲੀ ਬਾਈਕ ਦੀ ਰੈਸਟੋਰੇਸ਼ਨ ਕਿਵੇਂ ਲੱਗੀ। ਅਗਰ ਤੁਸੀਂ ਵੀ ਆਪਣੀ ਕਾਰਸ ਤੇ ਬਾਈਕਸ 'ਤੇ ਕੋਈ ਵੀ ਬੋਡੀ ਸ਼ਾਪ ਸਰਵਿਸਿਜ਼ ਲੈਣਾ ਚਾਹੁੰਦੇ ਹੋ ਜਾਂ ਕੋਈ ਵੀ ਕਾਰ ਕੇਅਰ ਸਰਵਿਸਿਜ਼ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਸਾਡੇ ਦਿੱਤੇ ਹੋਏ ਨੰਬਰਸ 'ਤੇ। ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਆਹ ਵਾਲਾ ਮੋਟਰਸਾਈਕਲ ਦੀ ਰੈਸਟੋਰੇਸ਼ਨ ਕਿਵੇਂ ਲੱਗੀ। ਥੈਂਕ ਯੂ ਸੋ ਮਚ।